ਹੈਗਾ ਫਿਰ। ਤੇ ਡਾਕਟਰ ਗੋਰਾ ਸੀਗਾ? ਨਹੀਂ, ਗੋਰਾ ਨਹੀਂ ਸੀਗਾ। ਓਕੇ। ਆਪਣਾ ਵੀ ਨਹੀਂ ਸੀਗਾ, ਉਹ ਫਿਲਪਾਈਨੋ ਸੀਗਾ। ਠੀਕ ਹੈ ਜੀ। ਹੋਰ ਸੀਗਾ ਉਹ, ਹਾਂਜੀ ਹਾਂਜੀ, ਫਿਲਪਾਈਨ ਦਾ ਸੀ, ਪਰ ਉਹ ਫਿਲਪਾਈਨ ਵਰਗਾ ਲੱਗਦਾ ਨਹੀਂ ਸੀ। ਠੀਕ ਹੈ, ਥੋੜਾ ਜਿਹਾ ਬਲੈਕ ਪਾਸੇ ਜ਼ਿਆਦਾ ਸੀ। ਓਕੇ। ਕੋਈ ਹੋ ਮਿਕਸ ਕਿਤੇ। ਹਾਂਜੀ। ਫਿਰ ਉਦੋਂ ਬਾਅਦ ਕੀ ਹੋਇਆ? ਫਿਰ ਉਦੋਂ ਬਾਅਦ ਫਿਰ ਮੈਂ ਉਹਨੂੰ ਪੁੱਛਿਆ ਵੀ ਮੈਨੂੰ ਤੂੰ ਕਸਟਮਰ ਦਾ ਨਾਂ ਦੇ। ਠੀਕ ਹੈ ਜੀ। ਤੇ ਮੈਂ ਉਹਦੇ ਨਾਲ ਜਾ ਕੇ ਗੱਲ ਕਰੂੰਗਾ। ਮੈਂ ਕਿਹਾ ਤੇਰਾ ਕਸਟਮਰ ਤਾਂ ਇਹ ਕਹਿੰਦੇ ਆ ਵੀ ਸਾਡੇ ਪੋਰਟੇਬਲ ਕੰਮ ਕਰਨ ਵਾਸਤੇ ਉਹਨੂੰ ਭੇਜੋ, ਵੀ ਲਾਈਕ ਹਿਮ। ਮੈਂ ਕਿਹਾ ਤੁਸੀਂ ਮੈਨੂੰ ਕਹਿੰਦੇ ਹੋ ਲਾਈਕ ਨਹੀਂ ਕਰਦੇ। ਮੈਂ ਕਿਹਾ ਆਈ ਵਾਂਟ ਟੂ ਟਾਕ ਟੂ ਯੂਰ ਕਸਟਮਰ, ਮੈਨੂੰ ਫੋਨ ਦੇ। ਕਹਿੰਦਾ ਤੈਨੂੰ ਫੋਨ ਨਹੀਂ ਦੇ ਸਕਦਾ। ਮੈਂ ਕਿਹਾ ਇਟਸ ਯੂ, ਮੈਂ ਯੂ ਆਰ ਲਾਈਂਗ, ਯੂ ਡੋਂਟ ਲਾਈਕ ਮੀ, ਯੂ ਡੋਂਟ ਲਾਈਕ ਮਾਈ ਟਰਮ। ਬਲਫ ਕਰ ਰਿਹਾ ਸੀਗਾ। ਮੈਂ ਕਿਹਾ ਤੂੰ ਕਸਟਮਰ ਦਾ ਨਾਂ ਲੈਣਾ ਯੂਜ਼ ਕਰ ਲੈਣਾ। ਮੈਂ ਕਿਹਾ ਆਈ ਵਾਂਟ ਟੂ ਟਾਕ ਟੂ ਦੈਮ। ਖੈਰ ਫਿਰ ਮੈਨੂੰ ਪਤਾ ਲੱਗ ਗਿਆ ਬਈ ਇਹਨੇ ਹੁਣ ਮੈਨੂੰ ਤੰਗ ਕਰਨਾ। ਮੈਂ 12 ਸਾਲ ਉੱਥੇ ਕੰਮ ਕੀਤਾ। 86 ਚ ਅੰਮ੍ਰਿਤ ਛਕ ਲਿਆ। ਫਿਰ 89 ਦੇ ਵਿੱਚ ਮੈਂ ਪ੍ਰੈਸ ਉੱਪਰ ਛੱਡਤਾ। ਠੀਕ ਹੈ ਜੀ। ਫਿਰ ਮੈਂ ਇੱਥੇ ਮੂੰਹ ਹੋ ਗਿਆ। ਮੈਨੂੰ ਪਤਾ ਲੱਗ ਗਿਆ ਵੀ ਉੱਥੇ ਹੁਣ ਮੇਰਾ ਕੰਮ ਨਹੀਂ ਚੱਲਣਾ, ਇਹ ਮੈਂ ਸਟ੍ਰੈਸ 'ਚ ਰਹੂੰਗਾ। ਤੇ ਮੈਂ ਐਬਸਫੋਰਡ ਆ ਜਾਣਾ। ਐਬਸਫੋਰਡ ਮੈਂ ਜਦੋਂ ਆ ਗਿਆ, ਇੱਥੇ ਮੇਰੇ ਰਿਸ਼ਤੇਦਾਰ ਵੀ ਸੀਗੇ। ਹਾਂਜੀ। ਤੇ ਇੱਥੇ ਫਿਰ ਜਿਹੜਾ ਮਾਹੌਲ ਹੋਰ ਸੀ, ਆਪਣੀ ਪਾਪੂਲੇਸ਼ਨ ਜ਼ਿਆਦਾ ਸੀ। ਤੇ ਫਿਰ ਮੈਂ ਇੱਥੇ ਆ ਕੇ ਕੰਮ ਲੱਭ ਲਿਆ। ਕੰਮ ਮਿਲ ਗਿਆ ਮੈਨੂੰ ਉਦੋਂ ਹੀ। ਬਿਲਕੁਲ ਸਾਰੇ ਟ੍ਰੇਡ ਸੀਗੇ, ਮੈਂ ਸਾਰੇ ਟਿਕਟ ਸੀਗੇ ਮੇਰੇ ਕੋਲ, ਡਿਪਲੋਮੇ। ਉਹ ਮੈਂ ਕੰਮ ਲੱਭ ਲਿਆ ਤੇ ਕੰਮ ਕਰਨ ਲੱਗ ਪਿਆ। ਫਿਰ ਸਾਲ ਕੁ ਕੰਮ ਕੀਤਾ। ਉਸ ਤੋਂ ਬਾਅਦ ਫਿਰ ਮੈਂ ਆਪਣਾ ਸ਼ੁਰੂ ਕਰ ਲਿਆ। ਓਕੇ। ਇਸ ਵਕਤ ਮੇਰੀ ਆਪ ਵੈਲਡਿੰਗ ਸ਼ਾਪ ਆ, ਜਿਹੜਾ ਕਿ ਫਿਲਪਾਈਨੋ ਕਾਉਂਸਲਰ ਕਹਿੰਦਾ ਸੀਗਾ ਬਈ ਮੈਂ ਤੂੰ ਟ੍ਰੇਨਿੰਗ ਲੈ ਨਹੀਂ ਸਕਦਾ, ਕੁਆਲੀਫਾਈ ਨਹੀਂ ਕਰਦਾ ਟ੍ਰੇਨਿੰਗ ਲੈਣ ਵਾਸਤੇ। ਹੁਣ ਮੇਰੇ ਕੋਲ ਆਪਦੀ ਵੈਲਡਿੰਗ ਸ਼ਾਪ ਆ, ਸਾਰੇ ਮੇਰੇ ਕੋਲ ਟਿਕਟ ਆ। BCIT 'ਚ ਮੈਂ ਗਿਆ, ਮੇਰੀ ਹਾਲ ਤੱਕ ਜਿਹੜੀ ਐਵਰੇਜ ਆ 96%, ਕਿਸੇ ਨੇ ਬੀਟ ਨਹੀਂ ਕੀਤੀ। ਫਸਟ ਈਅਰ 96, ਨੈਕਸਟ ਈਅਰ 94, ਫਿਰ 93.5 ਐਂਡ ਲਾਸਟ ਈਅਰ ਬਹੁਤ ਹਾਰਡ ਹੁੰਦਾ, ਸ਼ਿਪ ਬਿਲਡਿੰਗ ਦਾ ਸਬਜੈਕਟ ਆ ਜਾਂਦਾ, ਉਹਦੇ ਫਿਰ 86 ਸੀਗੇ। ਵੈਰੀ ਨਾਈਸ। ਤੁਸੀਂ ਕਾਫੀ ਸਟਰਗਲ ਕੀਤਾ, ਬਟ ਤੁਸੀਂ ਇਵੈਂਚੁਅਲੀ ਆਪਣੇ ਹਾਰਡ ਵਰਕ ਨਾਲ, ਪਰਸੀਵੀਅਰੈਂਸ ਨਾਲ ਸਾਰਾ ਕੁਝ ਓਵਰਕਮ ਕੀਤਾ। ਮੈਂ ਆਪਦੇ ਹਾਰਡ ਵਰਕ ਨਾਲ, ਇਨਕਲੂਡਿੰਗ ਮੇਰੀ ਸਟੱਡੀ ਵੀ ਆ ਤੇ ਹਾਰਡ ਵਰਕ ਵੀ ਆ, ਦੋਨੋਂ ਹੀ ਆ। ਵੈਰੀ ਨਾਈਸ। ਉਹਦੇ ਨਾਲ ਫਿਰ ਮੈਂ ਓਵਰਕਮ ਕੀਤਾ ਇਹਨੂੰ। ਤੇ ਉਦੋਂ ਮਤਲਬ ਕਿ ਜਿਹੜੇ ਸੀ ਦਿਨ ਹੋਰ ਸੀਗੇ। ਹਾਂਜੀ ਹਾਂਜੀ। ਹੁਣ ਤਾਂ ਆਪਣੇ ਲੋਕਾਂ ਨੂੰ ਕੋਈ ਤੰਗੀ ਨਹੀਂ ਗਈ। ਹਾਂਜੀ, ਹੁਣ ਤਾਂ ਉਹ ਤੋਂ ਤੰਗੀ ਬਹੁਤ ਸੀਗੀ। ਇੱਥੇ ਵੀ ਸੀ, ਉੱਥੇ ਸੀ। ਉੱਥੇ ਤਾਂ ਨਿੱਕੇ ਸ਼ਹਿਰਾਂ 'ਚ ਜ਼ਿਆਦਾ ਸੀਗੀ, ਪਰ ਇੱਥੇ ਮੈਂ ਜਦੋਂ ਆਦੀ ਬਿਲਡਿੰਗ ਸ਼ਾਪ ਖੋਲ੍ਹ ਲਈ, 1 ਸਾਲ ਲੈਂਡਫਿਲ ਦੇ ਕੰਮ ਕੀਤਾ ਮੈਂ, ਫਿਰ ਬਿਲਡਿੰਗ ਸ਼ਾਪ ਖੋਲ੍ਹ ਲਈ। ਫਿਰ ਮੈਂ ਫਾਰਮ ਲਿਆ, ਫਾਰਮ ਦੇ ਵਿੱਚ ਆਦੀ ਬਿਲਡਿੰਗ ਸ਼ਾਪ ਸ਼ੁਰੂ ਕਰ ਲਈ। ਹੁਣ ਮੈਨੂੰ 25 ਸਾਲ ਆ ਉੱਥੇ ਬਿਲਡਿੰਗ ਕਰਦਾ ਨੂੰ। ਇਸ ਵਕਤ ਜਿਹੜਾ ਕੈਨੇਡੀਅਨ ਐਮਬੈਸੀ ਦਿੱਲੀ ਦੇ ਵਿੱਚ ਮੈਨੂੰ ਕਹਿੰਦੀ ਸੀਗੀ ਵੀ ਤੂੰ ਆਪਣੇ ਪੈਰਾਂ ਤੇ ਖੜਾ ਨਹੀਂ ਹੋ ਸਕਦਾਗਾ। ਅੱਜ ਮੇਰੇ ਕੋਲ ਆਪਦੀ ਬਿਲਡਿੰਗ ਸ਼ਾਪ ਆ ਤੇ ਬਿਲਡਿੰਗ ਸ਼ਾਪ ਦੇ ਵਿੱਚ ਸਾਰੀਆਂ ਸਹੂਲਤਾਂ। ਹਾਂਜੀ। ਤੇ ਮੇਰਾ ਆਪਦਾ ਜਿਹੜਾ ਪੋਤਰਾ ਗ੍ਰੈਂਡਸਨ, ਉਹਨੇ ਬਿਲਡਿੰਗ ਟ੍ਰੇਨਿੰਗ ਲੈ ਲਈ ਆ। ਓਕੇ। ਉਹਨੂੰ ਮੈਂ ਸ਼ਾਪ ਟ੍ਰਾਂਸਫਰ ਕਰਤੀ, ਮੈਂ ਰਿਟਾਇਰ ਹੋ ਗਿਆ, ਪਰ ਉਹਦੇ ਨਾਲ ਮੈਂ ਕੰਮ ਕਰਦਾ ਹਜੇ। ਨਹੀਂ, ਵੈਰੀ ਨਾਈਸ ਜੀ, ਦੈਟਸ ਉਹ ਮੇਰਾ ਪੋਤਰਾ ਸਕਿੱਲ ਕੰਪੀਟੀਸ਼ਨ ਚੋਂ BC ਦਾ 골ਡ ਮੈਡਲਿਸਟ ਆ। ਵੈਲਡਿੰਗ ਦੇ ਵਿੱਚ BC ਦਾ 골ਡ ਮੈਡਲਿਸਟ ਆ। ਤੇ ਫਿਰ ਉਹਨੇ BC ਨੂੰ ਰਿਪਰੈਜ਼ੈਂਟ ਕੀਤਾ ਨੈਸ਼ਨਲ ਤੇ। ਉੱਥੇ ਗਿਆ ਉਹ ਤੇ ਉਹਦਾ ਫਾਦਰ ਤੇ ਉਹਦਾ ਇੰਸਟ੍ਰਕਟਰ ਗਏ। ਮਤਲਬ ਕਿ ਜਿੱਥੇ ਇੱਕ ਦਿੱਲੀ ਵਾਲਾ ਆਫਿਸਰ ਇਮੀਗ੍ਰੇਸ਼ਨ ਵਾਲਾ ਕਹਿ ਰਿਹਾ ਸੀ ਵੀ ਮੈਂ ਆਪਦੇ ਪੈਰਾਂ ਤੇ ਖੜਾ ਨਹੀਂ ਹੋ ਸਕਦਾ, ਕਾਉਂਸਲਰ ਮੈਨ ਪਾਵਰ ਦਾ ਕਹਿ ਰਿਹਾ ਸੀ ਪ੍ਰਿੰਸ ਉੱਪਰ ਵੀ ਤੂੰ ਕੁਆਲੀਫਾਈ ਨਹੀਂ ਕਰਦਾਗਾ ਵੈਲਡਿੰਗ ਟ੍ਰੇਨ ਕਰਨ ਵਾਸਤੇ। ਅੱਜ ਮੇਰੇ ਕੋਲ BC ਦੇ ਸਾਰੇ ਟਿਕਟ ਆ ਜੀ। ਹਾਂਜੀ ਹਾਂਜੀ। ਤੇ ਮੇਰੀ 3rd ਜਨਰੇਸ਼ਨ ਉਹ ਮੇਰਾ ਬਿਜ਼ਨਸ ਸੰਭਾਲ ਰਹੀ ਹੈ, ਵੈਲਡਿੰਗ ਸ਼ਾਪ। ਬੜੀ ਵਧੀਆ ਗੱਲ ਹੈ ਜੀ, ਵੈਲਡਿੰਗ ਐਂਡ ਫੈਬਰਿਕੇਟਿੰਗ। ਤੇ ਸਾਰੇ ਮੇਰੇ ਕੋਲ ਜਿਹੜੇ ਹੈਗੇ ਸਕਿੱਲ ਹੈਗੇ ਇਸ ਟਾਈਮ ਤੇ ਉਹ ਅਸੀਂ ਹੁਣ ਉੱਥੇ ਕੰਮ ਕਰ ਰਹੇ ਹਾਂ ਦੋਨੋਂ ਜਣੇ। ਉਹਦੀ ਮੈਂ ਹੈਲਪ ਕਰਦਾ। ਓਕੇ। ਤੇ ਨਾਲ ਦੀ ਨਾਲ ਜੇ ਇਹ ਬਾਕੀ ਜਿਹੜਾ ਡਿਸਕ੍ਰਿਮੀਨੇਸ਼ਨ ਦਾ ਜਿਹੜਾ, ਇਹ ਤਾਂ ਜੇ ਆਪਾਂ ਕਹਾਂਗੇ ਉਦੋਂ ਪਰਸੈਂਟੇਜ ਜ਼ਿਆਦਾ ਸੀ, ਹੁਣ ਘੱਟ ਆ। ਫਿਰ ਹੁਣ ਵੀ ਹੋ ਰਿਹਾ, ਹੁਣ ਵੀ ਕਿਤੇ ਨਾ ਕਿਤੇ ਹੁੰਦਾ ਹੀ ਆ। ਤੁਸੀਂ ਵੀ ਐਕਸਪੀਰੀਅੰਸ ਕੀਤਾ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਪਰ ਹੁਣ ਇੰਨਾ ਵੀ ਹੁਣ ਆਪਾਂ ਉਹਨਾਂ ਨਾਲ ਆਰਗੂ ਕਰ ਲੈਂਦੇ ਆ। ਹਾਂ, ਇਹ ਤਾਂ ਮੈਂ ਤਾਂ ਇਹ ਕਹਿੰਦਾ ਵੀ ਉਸ ਟਾਈਮ ਹੈਲਪਲੈਸ ਸੀਗੇ, ਹੁਣ ਹੈਲਪਲੈਸ ਨਹੀਂ ਹੈਗੇ। ਇਹ ਜੇ ਸਾਨੂੰ ਤਾਂ ਇਹਨਾਂ ਨੇ ਜਾਣਨਾ ਉਦੋਂ ਸ਼ੁਰੂ ਕੀਤਾ, ਰੈਕਗਨਾਈਜ਼ ਉਦੋਂ ਸ਼ੁਰੂ ਕੀਤਾ ਜਦੋਂ 1984 ਦੇ ਵਿੱਚ ਦਰਬਾਰ ਸਾਹਿਬ ਤੇ ਹਿੰਦ ਸਰਕਾਰ ਨੇ ਹਮਲਾ ਕੀਤਾ। ਉਸ ਤੋਂ ਬਾਅਦ ਸੰਸਾਰ ਨੂੰ ਪਤਾ ਲੱਗਾ ਵੀ ਸਿੱਖ ਕੌਣ ਆ। ਪਹਿਲਾਂ ਤਾਂ ਸਾਨੂੰ ਹਿੰਦੂ ਸਮਝਦੇ ਸੀ ਤੇ ਗਾਲਾਂ ਵੀ ਕੱਢਦੇ ਸੀ, ਤੇ ਅਸੀਂ ਸੀ ਵੀ ਬੁੱਝਦੇ ਲੋਕ, ਮੈਂ ਕਹਿ ਸਕਦਾ ਕੋਈ ਇਹਨਾਂ ਦਾ ਜਵਾਬ ਨਹੀਂ ਦਿੰਦਾ ਸੀਗਾ। ਜੋ ਗਰੁੱਪ ਹੈਗਾ ਤਾਂ ਚਲੋ ਲੜਨ ਲਈ ਤਿਆਰ ਹੋ ਜਾਂਦੇ ਸੀ, ਨਹੀਂ ਜਵਾਬ ਹੈ ਨਹੀਂ ਸੀ। ਹੁਣ ਮੈਂ ਇਕੱਲਾ ਵੀ ਹੋਵਾਂ, 4-5 ਗੋਰੇ ਵੀ ਹੈਗੇ, ਮੈਨੂੰ ਕੁਝ ਕਹਿੰਦੇ, ਮੈਂ ਆਰਗੂ ਕਰ ਸਕਦਾ ਉਹਨਾਂ ਨਾਲ। ਆਈ ਕੈਨ ਆਰਗੂ ਵਿਦ them, ਆਈ ਕੈਨ ਆਸਕ them, ਉਹਨਾਂ ਕੋਲ ਕੋਈ ਜਵਾਬ ਨਹੀਂ ਹੋਣਾਗਾ।
ਹੁੰਦੀ ਹੈ ਡਿਸਕ੍ਰਿਮੀਨੇਸ਼ਨ ਹੁਣ ਵੀ, ਇਹ ਜਾਣੀ ਵੀ ਨਹੀਂ ਗਈ, ਪਰ ਉਦੋਂ ਦਿਨ ਬਹੁਤ ਓਪਨ ਸੀਗੀ, ਬਹੁਤ ਔਖੇ ਸੀ। ਉਦੋਂ ਸਾਰਿਆਂ ਨੂੰ ਹੁੰਦੇ ਸੀ ਤੇ ਕੋਈ ਇਹਦੀ ਜਿਹੜੀ ਸੀਗੀ ਚੰਗੇ ਭਲੇ ਵੀ ਕੁਝ ਨਹੀਂ ਕਹਿੰਦੇ ਸੀ, ਉਹਨਾਂ ਦੇ ਸਾਹਮਣੇ ਹੁੰਦਾ ਸੀਗਾ। ਜਿਹੜੇ ਗੋਰੇ ਚੰਗੇ ਸੀ ਨਾ, ਉਹਨਾਂ ਦੇ ਸਾਹਮਣੇ ਸਾਰਾ ਕੁਝ ਹੁੰਦਾ ਸੀ, ਕਿਉਂਕਿ ਇਹ ਬੰਦਾ ਉਹੀ ਫੀਲ ਕਰ ਸਕਦਾ ਵੀ ਉਹਨਾਂ ਨੂੰ ਬੁਲਿੰਗ ਹੁੰਦੀ ਆ, ਉਹਨਾਂ ਨੂੰ ਡਿਸਕ੍ਰਿਮੀਨੇਸ਼ਨ ਹੁੰਦੀ ਆ ਜਿਹਦੇ ਨਾਲ ਹੁੰਦੀ ਆ। ਮੈਂ ਹੁਣ ਈਵਨ ਮੈਂ ਜਦੋਂ 89 ਚ ਇੱਥੇ ਆਇਆ, ਮੈਂ ਗੋਰਿਆਂ ਦੀ ਸ਼ਾਪ ਦੇ ਵਿੱਚ ਐਪਲੀਕੇਸ਼ਨ ਕੀਤੀ, ਐਬਟਸਫੋਰਡ ਦੇ ਵਿੱਚ। ਉਹ ਹਜੇ ਵੀ ਸ਼ਾਪ ਹੈਗੀ ਆ ਫਰੇਜ਼ਰ ਹਾਈਵੇ ਦੇ ਉੱਤੇ। ਮੈਂ ਉਹਨਾਂ 'ਚ ਮੈਨ ਪਾਵਰ ਦੇ ਗਿਆ, ਉਹ ਕਹਿੰਦੇ ਉੱਥੇ ਜੌਬ ਲੱਗੀ ਆ। ਮੈਨੂੰ ਕਹਿੰਦੇ ਯੂ ਆਰ ਕੁਆਲੀਫਾਈਡ ਫॉर दैट, ਯੂ ਆਰ ਵੈਲਡਰ, ਜਰਨੀਮੈਨ ਫੈਬਰੀਕੇਟਰ, ਜਾਓ ਉੱਥੇ। ਮੈਂ ਐਪਲੀਕੇਸ਼ਨ ਕੀਤੀ, ਮੈਂ ਬਾਹਰ ਹੋਇਆ, ਐਪਲੀਕੇਸ਼ਨ ਘਰ ਵਿੱਚ ਛੱਡਤੀ ਉਹਨੇ। ਤੇ ਜਾ ਫਿਰ ਉਹ ਵੀ ਗੋਰੇ ਦੀ ਸ਼ਾਪ ਸੀਗੀ, ਜਾ ਪੋਸਟ ਲੱਗੀ ਰਹੀ ਬਾਅਦ ਵਿੱਚ 3 ਹਫ਼ਤੇ। ਫਿਰ ਮੈਂ ਉਹਨਾਂ ਕੋਲ ਫੇਰ ਗਿਆ, ਕਹਿੰਦੇ ਵੀ ਅਸੀਂ ਨਹੀਂ ਕੁਝ ਕਰ ਸਕਦੇ। ਮੈਂ ਕਿਹਾ ਦੇ ਨੀਡ ਅ ਪਰਸਨ, ਆਈ ਐਮ ਕੁਆਲੀਫਾਈਡ। ਮੈਨੂੰ ਹਾਇਰ ਕਿਉਂ ਨਹੀਂ ਕਰਦੇ, ਮੇਰੀ ਇੰਟਰਵਿਊ ਵੀ ਨਹੀਂ ਮੈਨੂੰ ਉਹਨੇ ਲਈ। ਸੋ ਉਦੋਂ ਵੀ ਮਤਲਬ ਕਿ ਇੱਥੇ ਇਹ ਸ਼ਹਿਰ ਦੇ ਵਿੱਚ ਵੀ ਮੈਂ ਫੇਸ ਕੀਤਾ। ਠੀਕ ਨਹੀਂ, ਹੁਣ ਇਹਨਾਂ ਵੀ ਹੁਣ ਪਾਪੂਲੇਸ਼ਨ ਜਿੰਨੀ ਆਪਣੀ ਜਿਵੇਂ ਜਿਵੇਂ ਜ਼ਿਆਦਾ ਹੁੰਦੀ ਜਾਂਦੀ ਆ, ਉਵੇਂ ਉਹਦੇ ਨਾਲ ਦਾ ਉਹ ਚੁੱਪ ਹੁੰਦੇ ਜਾਂਦੇ ਆ। ਹਾਂਜੀ ਹਾਂਜੀ, ਠੀਕ ਨਹੀਂ। ਤੇ ਇਸ ਕਰਕੇ ਹੁਣ ਡਿਸਕ੍ਰਿਮੀਨੇਸ਼ਨ ਘੱਟ ਆ, ਪਹਿਲਾਂ ਬਹੁਤ ਜ਼ਿਆਦਾ ਸੀ। ਤੇ ਨਾਲ ਦੀ ਨਾਲ ਆ ਜਿਹੜੀ ਸੇਵਾ ਹੈਗੀ ਆ ਬੱਚਿਆਂ ਨੂੰ ਪੰਜਾਬੀ ਪੜ੍ਹਾਉਣ ਦੇ, ਹਾਂਜੀ ਹਾਂਜੀ, ਇਹ 1993 ਤੋਂ ਗੁਰਮਤਿ ਸੈਂਟਰ ਸ਼ੁਰੂ ਕੀਤਾ ਸੀ। ਓਕੇ, ਨਾਲ ਦੀ ਨਾਲ ਉਹ ਵੀ ਚੱਲ ਰਹੀ ਹੈ ਜੀ। ਹਾਂਜੀ, ਨਹੀਂ ਤਾਂ ਬੜੀ ਵਧੀਆ ਗੱਲ ਹੈ ਜੀ, ਤੁਸੀਂ ਕਾਫੀ ਸਟਰਗਲ ਕੀਤਾ ਬਟ ਇਨ ਦੀ ਐਂਡ ਐਵਰੀਥਿੰਗ ਵਰਕਡ ਆਊਟ ਵੈਰੀ ਵੈਲ। ਹਾਂਜੀ, ਆਪਾਂ ਮੈਦਾਨ ਨਹੀਂ ਛੱਡਿਆ, ਹਾਂਜੀ, ਹੌਸਲਾ ਨਹੀਂ ਹਾਰਿਆ ਆਪਾਂ। ਹਾਂਜੀ, ਨਹੀਂ ਬਹੁਤ ਇਨਸਪੀਰੇਸ਼ਨਲ ਸੀਗਾ ਜੀ। ਆਪਾਂ ਨਾਈਸਲੀ ਤਰੀਕੇ ਦੇ ਨਾਲ ਫਾਈਟ ਕੀਤਾ ਹੈ। ਹਾਂਜੀ, ਠੀਕ ਨਹੀਂ, ਹਾਂਜੀ, ਨਹੀਂ ਵੈਰੀ ਨਾਈਸ ਜੀ, ਮਿਹਨਤ ਕਰਕੇ ਫਾਈਟ ਕੀਤਾ, ਫਿਜ਼ੀਕਲੀ ਮੈਂਟਲੀ ਜਿਹੜਾ ਜਿਵੇਂ ਆਪਾਂ ਅਬਿਊਜ਼ ਹੋਏ ਆ, ਪਰ ਆਪਾਂ ਉਹਨੂੰ ਫਾਈਟ ਕੀਤਾ ਹਾਰਡ ਵਰਕ ਕਰਕੇ। ਤੇ ਹੁਣ ਠੀਕ ਆ, ਹੁਣ ਠੀਕ ਹੈ। ਨਹੀਂ ਵੈਰੀ ਨਾਈਸ ਜੀ, ਵੈਰੀ ਨਾਈਸ। ਤੇ ਥੈਂਕ ਯੂ ਸੋ ਮਚ, ਤੁਸੀਂ ਟਾਈਮ ਕੱਢਿਆ ਤੇ ਆਪਣੀ ਸਟੋਰੀ ਸ਼ੇਅਰ ਕੀਤੀ। ਇਟ ਵਾਸ ਵੈਰੀ ਇਨਸਪੀਰੇਸ਼ਨਲ ਤੇ ਵਾਸ ਵੈਰੀ ਨਾਈਸ ਟੂ ਨੋ। ਕੋਈ ਹੋਰ ਤੁਹਾਡਾ ਕੁਐਸਚਨ ਹੋਵੇ? ਹਾਂਜੀ, ਹੋਰ ਤਾਂ ਤੁਸੀਂ ਵੈਸੇ ਸਾਰਾ ਕੁਝ ਕਵਰ ਕਰ ਹੀ ਦਿੱਤਾ ਹੈ ਰਿਗਾਰਡਿੰਗ ਗੁਰਮਤਿ ਸੈਂਟਰ ਔਰ ਪੰਜਾਬੀ। ਹਾਂਜੀ, ਥੋੜਾ ਜਿਹਾ ਹਾਂਜੀ ਸਾਨੂੰ ਦੱਸ ਦਿਓ ਗੁਰਮਤਿ ਸੈਂਟਰ ਬਾਰੇ ਵੀ, ਕਿ ਤੁਸੀਂ ਕਿੱਦਾਂ ਜਿੱਦਾਂ ਸਟਾਰਟ ਕੀਤਾ ਐਂਡ ਯੂ نو ਥੋੜਾ ਜਿਹਾ ਬਰੀਫ। ਗੁਰਮਤਿ ਸੈਂਟਰ ਦਾ ਪਹਿਲਾ ਨਾਮ ਮਹਾਰਾਜਾ ਦਲੀਪ ਸਿੰਘ ਗੁਰਮਤਿ ਐਜੂਕੇਸ਼ਨ ਸੈਂਟਰ ਸੀਗਾ। ਓਕੇ, ਉਹਦਾ ਰੀਜ਼ਨ ਇਹ ਸੀ 1993 ਦੇ ਵਿੱਚ 1993 ਦੇ ਵਿੱਚ ਮਹਾਰਾਜਾ ਦਲੀਪ ਸਿੰਘ ਦੀ 100 ਸਾਲਾ ਬਰਸੇ ਸੀ। ਠੀਕ ਹੈ ਜੀ। ਤੇ ਤੁਸੀਂ ਸੀਗੇ ਫਾਊਂਡਰ ਦੇ ਗੁਰਮਤਿ ਸੈਂਟਰ? ਮੈਂ ਤੁਹਾਨੂੰ ਦੱਸਦਾ। ਹਾਂਜੀ ਹਾਂਜੀ, ਉਹ 100 ਸਾਲਾ ਉਹਨਾਂ ਦੀ ਸੀਗੀ ਬਰਸੀ ਮਹਾਰਾਜਾ ਦਲੀਪ ਸਿੰਘ ਦੀ। 1893 ਦੇ ਵਿੱਚ ਮਹਾਰਾਜਾ ਦਲੀਪ ਸਿੰਘ ਨੇ ਚੜ੍ਹਾਈ ਕੀਤੀ ਫਰਾਂਸ ਦੇ ਵਿੱਚ। ਠੀਕ ਹੈ ਜੀ। ਤੇ ਉਹ ਮੈਂ ਹਿਸਟਰੀ ਸਟੂਡੈਂਟ ਕਰਕੇ ਹਜੇ ਵੀ, ਤੇ ਮੈਂ ਪੜ੍ਹਦਾ ਬਹੁਤ ਸੀਗਾ, ਤੇ ਮੈਂ ਸੀਤਲ ਦੀਆਂ ਕਿਤਾਬਾਂ ਪੜ੍ਹੀਆਂ ਸੀ, ਦੁਖੀ ਮਾਂ ਪੁੱਤ ਤੇ ਮਹਾਰਾਣੀ ਜਿੰਦਾ। ਹਾਂਜੀ। ਤੇ ਉਹ 1993 ਦੇ ਵਿੱਚ ਮੈਨੂੰ ਗੁਰਸਿੱਖਾਂ ਨੇ ਕਿਹਾ ਵੀ ਆਪਾਂ ਕੋਈ ਬੱਚਿਆਂ ਵਾਸਤੇ ਇੱਥੇ ਸਕੂਲ ਹੈ ਨਹੀਂ ਪੰਜਾਬੀ ਦਾ, ਤੇ ਪੰਜਾਬੀ ਕਲਾਸਾਂ ਦੇ ਕੋਈ ਲਾਇਆ ਕਰੀਏ। ਮੈਂ ਉਹਨਾਂ ਨੂੰ ਦੱਸਦਾ ਵੀ ਮੈਂ ਪ੍ਰਿੰਸ ਰੂਪੜ ਪੰਜਾਬੀ ਪੜ੍ਹਾਉਂਦਾ ਹਾਂ ਬੱਚਿਆਂ ਨੂੰ, ਉੱਥੇ ਵੀ ਪੜ੍ਹਾਉਂਦਾ ਸੀ ਜੀ। ਅੱਛਾ, ਉੱਥੇ ਵੀ ਪੜ੍ਹਾਉਂਦੇ ਸੀ? 1980 ਦੇ ਵਿੱਚ ਮੈਂ ਸ਼ੁਰੂ ਕੀਤਾ ਸੀ ਬੱਚਿਆਂ ਨੂੰ ਪੜ੍ਹਾਉਣਾ। ਠੀਕ ਹੈ ਜੀ। ਉੱਥੇ ਵੀ ਆਏ ਸੀ ਜੀ, ਸਾਰੇ ਬੱਚਿਆਂ ਨੂੰ ਪਹਿਲਾਂ ਵੱਡੀ ਮੇਰੇ ਕੋਲ ਕਾਰ ਹੁੰਦੀ ਸੀ ਠੀਕ ਹੈ, ਇੰਪਾਲਾ, ਉਹਦੇ 'ਚ ਵੱਡੀ ਕਾਰ, ਸੀਟਾਂ ਦੀ ਲੋੜ ਨਹੀਂ ਹੁੰਦੀ ਸੀ ਉਦੋਂ, ਸੀਟ ਕੋਈ ਲਾਉਂਦਾ ਨਹੀਂ, ਸੀਟ ਬੈਲਟ, ਤੇ ਸੀਟ ਬੈਲਟ ਲਾਉਂਦਾ ਨਹੀਂ ਸੀ, ਤੇ ਕਾਰ ਵੱਡੀ ਸੀਗੀ। ਉਹਦੇ 'ਚ ਮੈਂ 8-10 ਨਿਆਣੇ ਤਾੜ ਲੈਣੇ, ਉਹਨੂੰ ਚੱਕਣਾ ਘਰਾਂ ਤੋਂ, ਤੇ ਕੁਝ ਹੋਰ ਪੇਰੈਂਟਸ ਛੱਡ ਜਾਂਦੇ ਸੀ ਬੱਚੇ। ਤੇ ਉਹ ਤਕਰੀਬਨ ਉੱਥੇ 40-50 ਬੱਚੇ ਹੁੰਦੇ ਸੀ, ਮੈਂ ਉਹਨਾਂ ਨੂੰ ਪੜ੍ਹਾ ਕੇ, ਤੇ ਉਹ ਉੱਥੇ ਚੱਲਦਾ ਹੈ ਜੀ ਮੇਰਾ। ਓਕੇ, ਉਹ ਮੇਰਾ ਐਕਸਪੀਰੀਅੰਸ ਸੀਗਾ ਕੈਨੇਡੀਅਨ ਬੱਚਿਆਂ ਨੂੰ ਪੜ੍ਹਾਉਣਾ। ਮੈਂ ਫਿਰ ਉਹਨਾਂ ਕੋਲ ਗੱਲ ਕਰ ਬੈਠਾ ਸਿੰਘਾਂ ਕੋਲੇ, ਉਹ ਮੈਨੂੰ ਕਹਿੰਦੇ ਵੀ ਕੁਛ ਕਰੋ ਤੁਸੀਂ, ਤੇ ਇੱਥੇ ਤਾਂ ਆਪਣੇ ਬੱਚਿਆਂ ਵਾਸਤੇ ਪੜ੍ਹਾਉਣ ਵਾਸਤੇ ਪੈਸਪੋਰਟ 'ਚ ਕੋਈ ਹੈ ਹੀ ਨਹੀਂਗਾ ਕੋਈ ਸਿਸਟਮ, ਤੇ ਹੁੰਦਾ ਵੀ ਨਹੀਂ ਸੀ ਉਦੋਂ। ਤੇ ਮੈਂ ਫਿਰ ਮੇਰੇ ਲੜਕੇ ਜਤਿੰਦਰ ਸਿੰਘ ਨਾਲ ਗੱਲ ਕੀਤੀ, ਇਹ ਉਦੋਂ ਨੌਜਵਾਨ ਸੀਗਾ ਇਹ। ਤੇ ਇਹ ਅਸੀਂ ਜੀ ਤਕਰੀਬਨ ਕੋਈ 20-25 ਬੱਚਿਆਂ ਦੇ ਨਾਲ ਆਪਦੇ ਫਾਰਮ ਦੇ ਵਿੱਚ ਹੀ, ਬਿਲਡਿੰਗ ਸੀਗੀ ਇੱਕ, ਉੱਥੇ ਸ਼ੁਰੂ ਕੀਤਾ। ਠੀਕ ਹੈ ਜੀ। 1993 ਦੇ ਵਿੱਚ, ਉਸੇ ਸਾਲ ਜਿਹੜੇ ਸਾਲ ਮਹਾਰਾਜਾ ਦਲੀਪ ਸਿੰਘ ਦੀ 100 ਸਾਲਾ ਬਰਸੀ ਸੀ, ਉਹਨਾਂ ਦੇ ਨਾਂ ਤੇ ਅਸੀਂ ਵੀ ਗੁਰਮਤਿ ਸੈਂਟਰ ਦਾ ਜਿਹੜਾ ਹੁਣ ਪ੍ਰੈਜ਼ੈਂਟ ਨਾਮ ਆ, ਉਦੋਂ ਇਹ ਨਾਂ ਸੀ। ਉਹ ਨਾਂ ਵੱਡਾ ਸੀ, ਲੋਕਾਂ ਨੂੰ ਕਹਿਣ ਵਿੱਚ ਤਕਲੀਫ ਹੁੰਦੀ ਸੀ, ਮਿਸ ਕਰ ਜਾਂਦੇ ਸੀ ਕਈ ਕੁਛ। ਕਦੇ ਕਹਿ ਦੇਣਾ ਦਲੀਪ ਸਿੰਘ ਗੁਰਮਤਿ ਐਜੂਕੇਸ਼ਨ ਸੈਂਟਰ, ਕਦੇ ਕਹਿਣਾ ਮਹਾਰਾਜਾ ਗੁਰਮਤਿ ਐਜੂਕੇਸ਼ਨ ਸੈਂਟਰ। ਉਹ ਨਾਂ ਫਿਰ ਕਨਫਿਊਜ਼ਿੰਗ ਸੀ, ਅਸੀਂ ਫਿਰ ਨਾਂ ਸ਼ਾਰਟ ਰੱਖ ਲਿਆ ਗੁਰਮਤਿ ਸੈਂਟਰ। ਹਾਂਜੀ। ਤੇ ਉਹ ਫਿਰ ਉੱਥੇ ਅਸੀਂ ਜੀ ਘਰੇ 7 ਸਾਲ ਪੜ੍ਹਾਇਆ।
ਓਕੇ, ਵੈਰੀ ਨਾਈਸ। 7 ਸਾਲ ਪੜ੍ਹਾਇਆ ਘਰੇ ਤੇ 7 ਸਾਲ ਉਹ ਮੇਰੇ ਕੋਲੇ ਜਿਹੜੀ ਉਹ ਬਿਲਡਿੰਗ ਹੁੰਦੀ ਸੀ, ਮੈਂ 7 ਸਾਲ ਉਹਦਾ ਮੈਨੂੰ ਰੈਂਟ ਆਉਂਦਾ ਸੀ ਜੀ 1200 ਮੰਥਲੀ। ਹਾਂਜੀ। ਪਰ ਮੈਂ ਉਹ ਰੈਂਟ ਵਾਲਿਆਂ ਨੂੰ ਉੱਥੋਂ ਤੋਰਤਾ ਤੇ ਉੱਥੇ ਇੱਕ ਹਾਲ ਛੋਟਾ ਜਿਹਾ ਬਣਾ ਲਿਆ, 2 ਵਾਸ਼ਰੂਮ ਬਣਾ ਲਏ, 2 ਕਲਾਸਰੂਮ ਬਣਾ ਲਏ, ਇੱਕ ਆਫਿਸ ਬਣਾ ਲਿਆ ਤੇ ਉਹਦੇ ਨਾਲ ਫਿਰ ਅਸੀਂ 4-5 ਜਣਿਆਂ ਨੇ ਉੱਥੇ 1993 ਦੇ ਵਿੱਚ ਗੁਰਮਤਿ ਸੈਂਟਰ ਜਿਹੜਾ ਸੀਗਾ ਮਹਾਰਾਜਾ ਦਲੀਪ ਸਿੰਘ ਜੀ ਦੇ ਨਾਂ ਤੇ ਉਹ ਸ਼ੁਰੂ ਕਰਤਾ। ਫਿਰ ਮੈਂ ਇਹਨਾਂ ਵੀ ਮੈਂ ਉਦੋਂ ਵੈਸੇ ਤਾਂ ਹੁਣ ਵੀ ਅਸੀਂ ਹੈਂਡ ਟੂ ਮਾਊਥ ਹੀ ਹਾਂ, ਉਦੋਂ ਵੀ ਸਾਡੇ ਕੋਲ ਸ਼ੁਰੂ ਕਰਨ ਵਾਸਤੇ ਪੈਸੇ ਹੈ ਨਹੀਂ ਸੀਗੇ, ਲੋਕਾਂ ਕੋਲੋਂ ਪੈਸੇ ਵੀ ਮੰਗੇ, ਬੈਂਕ ਕੋਲੋਂ ਪੈਸੇ ਸਾਨੂੰ ਦਿੱਤੇ ਨਹੀਂ ਤੇ ਅਸੀਂ ਗਰੀਬੀ 'ਚ ਹੀ ਸ਼ੁਰੂ ਕੀਤਾ ਸੀ 93 'ਚ। ਤੇ ਉਹ ਫਿਰ ਰੈਂਟ ਤਾਂ ਕੀ ਪੇ ਕਰਨਾ ਸੀ, ਫਿਰ ਮੈਂ 7 ਸਾਲ ਰੈਂਟ ਨਹੀਂ ਲਿਆ। $1200 ਦਾ ਮਹੀਨੇ ਦਾ ਮੈਨੂੰ ਆਉਂਦਾ ਸੀਗਾ ਬਿਲਡਿੰਗ ਨੂੰ ਰੈਂਟ ਕਰਨ ਦਾ, ਤੇ ਫਿਰ ਮੈਂ ਉਹ ਲਿਆ ਨਹੀਂ 7 ਸਾਲ ਤੇ ਬਿੱਲ ਵੀ ਆਪ ਦੇਣੇ, ਪੜਾਉਣਾ ਵੀ ਆਪ, ਸਾਰੀ ਕਾਸਟ ਤੁਸੀਂ ਬੇਅਰ ਕੀਤੀ 7 ਸਾਲ। ਫਿਰ ਉਹ ਸਾਨੂੰ ਚੱਲ ਗਿਆ। ਉਸ ਤੋਂ ਬਾਅਦ ਫਿਰ ਅਸੀਂ ਉਹ ਸਾਡੇ ਸਾਥੇ ਬੱਚੇ ਜ਼ਿਆਦਾ ਆ ਕੇ ਛੋਟਾ ਹੋ ਗਿਆ ਤੇ ਉਹ ਫਿਰ ਲੋਕ ਇਹ ਵੀ ਕਹਿਣ ਲੱਗ ਪਏ ਜੀ ਉਹਨਾਂ ਦਾ ਸਕੂਲ ਹੈ ਤਾਂ ਸਾਡੀ ਸੁਸਾਇਟੀ ਰਜਿਸਟਰ, ਸਾਡੀ ਸੁਸਾਇਟੀ ਦੇ ਲਾ ਦੇ ਥੱਲੇ ਗੁਰਮਤਿ ਸੈਂਟਰ ਸੁਸਾਇਟੀ ਤੇ ਇੱਕ ਸੁਸਾਇਟੀ ਜਿਹੜੀ ਪਹਿਲੀ ਸਾਡੀ ਸੁਸਾਇਟੀ ਸੀਗੀ ਜੀ ਅਸੀਂ ਰਜਿਸਟਰ ਕਰਾਈ ਸੀਗੀ ਬਾਬਾ ਵਿਸਾਖਾ ਸਿੰਘ, ਸੰਤ ਬਾਬਾ ਵਿਸਾਖਾ ਸਿੰਘ ਸਿੱਖ ਸੁਸਾਇਟੀ। ਉਹ ਗਦੇਰ ਸਾਹਿਬ ਵਾਲੇ ਜਿਹੜੇ ਮਹਾਂਪੁਰਖ ਸੀ ਜਿਨ੍ਹਾਂ ਜਿਹੜੇ ਪਹਿਲੀਆਂ ਵਿੱਚ ਇੱਥੇ ਆਏ ਸੀ 1914 ਦੇ ਵਿੱਚ ਤੇ ਫਿਰ ਉਹ ਵਾਪਸ ਚਲੇ ਗਏ ਸੀ ਗਦਰੀ ਬਾਬਿਆਂ ਨਾਲ ਤੇ ਜੇਲ੍ਹ ਕੱਟੀ ਉਹਨਾਂ ਨੇ। ਉਹਨਾਂ ਦੇ ਨਾਂ ਤੇ ਅਸੀਂ ਵੀ ਉਹਨਾਂ ਨੇ ਇੰਨੀ ਦੋ ਵਾਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਆ ਵੀ ਉਹਨਾਂ ਨੇ ਇੰਨੀ ਕਮਾਈ ਕੀਤੀ। ਉਹ ਕੈਂਗ ਆਫ ਪੋਟੇਟੋਸ ਕਹਿੰਦੇ ਹੁੰਦੇ ਸੀ ਅਮਰੀਕਾ 'ਚ, ਉਹਨਾਂ ਨੂੰ ਵੱਡਾ ਸੀ ਉਹਨਾਂ ਦਾ ਫਾਰਮ, ਉਹ ਸਭ ਕੁਝ ਛੱਡ ਕੇ ਚਲੇ ਗਏ ਸੀ। ਉਹ ਹਿਸਟਰੀ 'ਚ ਉਹਨਾਂ ਦਾ ਨਾਮ ਆਉਂਦਾ ਬਹੁਤ, ਬਾਬਾ ਸੰਤ ਬਾਬਾ ਵਿਸਾਖਾ ਸਿੰਘ ਦਦੇਰ ਸਾਹਿਬ ਵਾਲੇ। ਤੇ ਉਹ ਫਿਰ ਅਸੀਂ ਉਹਨਾਂ ਦੇ ਨਾਂ ਤੇ ਸੁਸਾਇਟੀ ਖੋਲ੍ਹੀ। ਹੁਣ ਸੁਸਾਇਟੀ ਹੈ ਸਾਡੀ ਬਿਲਕੁਲ ਜਿਵੇਂ ਹੁਣ ਕਲਗੀਧਰ ਦਰਬਾਰ ਸੁਸਾਇਟੀ ਜਾਂ ਹੋਰ ਕਿਸੇ ਗੁਰਦੁਆਰਾ ਸਾਹਿਬ ਸੁਸਾਇਟੀ, ਉਹਦੇ ਚੈਰੀਟੇਬਲ ਸੁਸਾਇਟੀ ਆ, ਸਾਨੂੰ ਚੈਰੀਟੇਬਲ ਸਟੇਟਸ ਮਿਲਿਆ ਸਾਨੂੰ ਤੇ ਉਹਦੇ ਥੱਲੇ ਅਸੀਂ ਜਗ੍ਹਾ ਲੈ ਲਈ ਸੀ ਆਪਣੀ ਟਾਊਨਸ਼ਿਪ ਲਾਈਨ ਤੇ। ਠੀਕ ਹੈ ਜੀ। ਉਹ ਫਿਰ ਸਾਡੇ ਉੱਥੇ ਬੱਚਿਆਂ ਦਾ ਗੁਰਦੁਆਰਾ ਹੁੰਦਾ ਸੀ ਇੱਕ ਅਲੱਗ, ਉਹਨੂੰ ਕਿਸੇ ਨੇ ਅੱਗ ਲਾਤੀ। ਗੁਰਦੁਆਰੇ ਨੂੰ ਅੱਗ ਲਾਤੀ, ਸਾਡੇ ਪੈਰ ਉਖੜ ਗਏ। ਹੁਣ ਉਹ ਪ੍ਰਾਪਰਟੀ ਸਾਡੇ ਗਲ ਪਈ ਵਿਕਦੀ ਨਹੀਂ ਤੇ ਉਹ ਫਿਰ ਉਹਦਾ ਵੀ ਹੁਣ ਸੀ, ਉਹਦਾ ਅੱਗ ਲੱਗਣ ਨਾਲ ਉਹਦਾ ਇੰਸ਼ੋਰੈਂਸ ਵੀ ਵੱਧ ਗਿਆ, ਉਹਦਾ ਸਿਟੀ ਦਾ ਟੈਕਸ ਵੀ ਵੱਧ ਗਿਆ, ਉਹਦਾ ਮਾਰਗੇਜ ਵੀ ਹੈਗਾ। ਤੇ ਪਤਾ ਨਹੀਂ ਲੱਗਿਆ ਕਿੰਨੇ ਲਾਈ ਸੀ ਅੱਗ? ਮੇਰੇ ਹਿਸਾਬ ਨਾਲ ਪੁਲਿਸ ਨੂੰ ਤਾਂ ਪਤਾ, ਹੁਣ ਫਿਰ ਗਾਂ ਦੱਸਣਾ ਨਹੀਂ ਚਾਹੁੰਦੇ ਸੀ ਤੇ ਉਹ ਫਿਰ ਅਸੀਂ ਸਾਡੇ ਉੱਥੋਂ ਪੈਰ ਉਖੜ ਗਏ। ਅਸੀਂ ਫਿਰ ਉਹ ਉੱਥੇ ਪਾ ਨਹੀਂ ਸਕੇ, ਉੱਥੋਂ ਛੱਡਤਾ ਸੀ। ਪ੍ਰਾਪਰਟੀ ਹੈਗੀ ਆ ਪਰ ਹੁਣ ਅਸੀਂ ਇੱਥੇ ਫਿਰ ਗੁਰਦੁਆਰਾ ਸਾਹਿਬ ਆ ਗਏ ਸੀ। ਇਹ ਫਿਰ ਗੁਰਦੁਆਰਾ ਸੀ ਲੀਜ਼ ਤੇ ਲਈ ਇਹ ਜਗ੍ਹਾ, ਇੱਕ ਆਹ ਕਲਾਸਰੂਮ ਤੇ ਥੱਲੇ ਬੇਸਮੈਂਟ ਖਾਲੀ ਪਈ ਹੁੰਦੀ ਸੀਗੀ, ਉਹ ਅਸੀਂ ਰੈਂਟ ਤੇ ਲੈ ਲਈ। ਫਿਰ ਗੁਰਦੁਆਰਾ ਸਾਹਿਬ ਨੂੰ 2000 ਰੈਂਟ ਤੇ ਮਹੀਨੇ ਦਾ ਤੇ $525 ਦਿੰਦੇ ਅਸੀਂ। ਖਾਲਸਾ ਸਕੂਲ ਦਾ ਪ੍ਰੀ ਸਕੂਲ ਦਾ ਕਮਰਾ ਹਫ਼ਤੇ 'ਚ 3 ਦਿਨ ਅਸੀਂ 2 ਘੰਟੇ ਵਾਸਤੇ ਵਰਤਦੇ ਹਾਂ ਤੇ ਅੱਧਾ ਕਿਰਾਇਆ ਸੀ ਉਹਨਾਂ ਦਾ ਦਿੰਦੇ ਹਾਂ। ਸੋ ਤਕਰੀਬਨ $2525 ਕਿਰਾਇਆ ਅਸੀਂ ਦਿੰਦੇ ਹਾਂ ਗੁਰਮਤਿ ਸੈਂਟਰ ਵੱਲੋਂ। ਤੇ ਬਾਕੀ ਪ੍ਰੋਗਰਾਮ ਇੱਕ ਸਾਡੇ ਅਵਾਰਡ ਸੈਰੇਮਨੀ ਬਹੁਤ ਵੱਡਾ ਪ੍ਰੋਗਰਾਮ ਹੁੰਦਾ, ਤਕਰੀਬਨ $15,000 ਦਾ ਉਹਦਾ ਵੀ ਬਜਟ ਹੁੰਦਾ। ਹੁਣ ਜਿਹੜਾ ਸ਼ਹੀਦੀ ਸਮਾਗਮ ਆ ਰਿਹਾ ਇਹਦਾ ਵੀ $10,000 ਤੋਂ $15,000 ਦਾ ਬਜਟ ਆ। ਬਹੁਤ ਹੀ ਵਧੀਆ ਪ੍ਰੋਗਰਾਮ ਹੁੰਦਾ 31 ਅਕਤੂਬਰ ਨੂੰ। ਤੇ ਆਪਣੇ ਕੋਲੇ ਹੁਣ ਤਕਰੀਬਨ 500 ਬੱਚਾ ਹੈ, ਉਹਦੇ ਵਿੱਚ ਪੰਜਾਬੀ ਬੱਚੇ ਸਕਤੇਤਰਨ ਲੈਵਲ ਨੇ, ਫਿਰ ਸੰਥਿਆ ਨਿਤਨੇਮ ਦੀ, ਗੁਰੂ ਗ੍ਰੰਥ ਸਾਹਿਬ ਦੀ ਸੰਥਿਆ, ਗੁਰਮਤਿ ਸਟੱਡੀ ਦੀ ਕਲਾਸ ਆ, ਲਿਟਲ ਗੁਰਸਿੱਖ ਸੰਗਤ ਦੀ ਕਲਾਸ ਹੈਗੀ ਛੋਟੇ ਬੱਚਿਆਂ ਦੀ, ਮੁੱਢ ਤੋਂ ਹੀ ਉਹਨਾਂ ਨੂੰ ਗੁਰਮੁਖੀ ਲਿਪੀ ਦੀ ਪ੍ਰੋਨਾਂਸੀਏਸ਼ਨ ਕਰਾਈ ਜਾਵੇ। ਤੇ ਫਿਰ ਬਾਕੀ ਸਾਈਡ ਜਿਹੜੇ ਹੈਗੇ ਗੁਰਮਤਿ ਸੈਂਟਰ ਆਊਟਰੀਚ ਜਿਹੜੀ ਹੈਗੀ ਆ, ਉਹ ਪ੍ਰੋਜੈਕਟ ਗੁਰਦੁਆਰੇ 'ਚ ਬੱਚੇ ਵਾਸ਼ਰੂਮ ਕਲੀਨ ਕਰਦੇ ਆ, ਸੇਵਾ ਕਲੱਬ ਆ, ਸੇਵਾ ਕਲੱਬ ਫਸਟ, ਸੇਵਾ ਕਲੱਬ ਸੈਕੰਡ, ਜੂਨੀਅਰ ਸੀਨੀਅਰ। ਤੇ ਫਿਰ ਇਹ ਕਾਫੀ ਪ੍ਰੋਜੈਕਟ ਹੈਗੇ ਜੀ ਜਿਹੜੇ ਗੁਰਮਤਿ ਸੈਂਟਰ ਦੇ ਵਿੱਚ ਆਪਾਂ ਤਕਰੀਬਨ ਮੈਂ ਕਹਿ ਸਕਦਾ 15 ਪ੍ਰੋਜੈਕਟ ਹੈਗੇ ਆ ਜਿਹੜੇ ਮੈਂ ਹੁਣ ਮੈਂਸ਼ਨ ਕਰਾਂ ਦਾ ਟਾਈਮ ਲੱਗੂਗਾ। ਤੁਹਾਡਾ ਵੀ ਟਾਈਮ ਬੜਾ ਲੈ ਲੈਣਾ। ਨਹੀਂ ਕੋਈ ਨਹੀਂ ਜੀ, ਕੋਈ ਨਹੀਂ। ਉਹ ਫਿਰ ਇਹ ਸਿਸਟਮ ਬੱਚਿਆਂ ਦਾ ਚੱਲ ਰਿਹਾ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬੱਚੇ
ਬਾਹਰ ਜਿਹੜਾ ਕੁਝ ਹੋ ਰਿਹਾ ਹਾਂਜੀ, ਉਹ ਤੋਂ ਹਾਂਜੀ। ਬੱਚੇ ਬਚ ਜਾਣ ਤੇ ਸਹੀ ਗੱਲ ਹੈ ਜੀ। ਬਚ ਵੀ ਰਹੇ ਨੇ ਤੇ ਬਹੁਤ ਪੋਜ਼ਿਟਿਵ ਰਿਜ਼ਲਟ ਵੀ ਆ ਰਹੇ ਨੇ। ਹਾਂਜੀ, ਨਹੀਂ ਤਾਂ ਬੜੀ ਵਧੀਆ ਤੁਸੀਂ ਇਨੀਸ਼ੀਏਟਿਵ ਕੀਤਾ ਹੈ ਆਪਣੇ ਹਾਰਡ ਵਰਕ ਨਾਲ ਐਂਡ ਪਰਸੀਵਰੈਂਸ ਨਾਲ, ਤੇ ਰਿਜ਼ਲਟ ਸਾਡੇ ਸਾਹਮਣੇ ਹੀ ਹੈਗਾ। ਸੋ ਵੈਰੀ ਗੁੱਡ ਜੀ। ਹਾਂਜੀ ਥੈਂਕ ਯੂ ਹਾਂਜੀ ਹਾਂਜੀ, ਤੇ ਥੈਂਕ ਯੂ ਸੋ ਮਚ ਵਾਂਸ ਅਗੇਨ, ਥੈਂਕ ਯੂ ਤੁਸੀਂ ਟਾਈਮ ਕੱਢਿਆ ਆਪਣੀ ਸਟੋਰੀ ਸਾਨੂੰ ਦੱਸੀ। ਥੈਂਕ ਯੂ। ਹਾਂਜੀ।